सत श्री अकाल दोस्तों, मैं थोड़ा अपना बलजीत सिंह थोड़े अपने चैनल जीत फार्मिंग एंड गार्डनिंग चैनल दे विच बहुत बहुत स्वागत है। दोस्तों अज की जिहड़ी वीडियो है वह आपां गर्मी जो कि फरवरी का महीना चढ़ चुका गर्मी दे विच होण वालियां जिहड़ियां सब्जियां उसके रिगार्डिंग है आपां किहड़ी किहड़ी सब्जी आपां अपने घर दे विच अपने गार्डन दे विच अपने टैरस या गमलिया दे विच किहड़ी किहड़ी सब्जी आपां लगा सकते हैं। सो दूसरी गल ये कहना चाहवांगा दोस्तों भी जिहड़ी अपनी बीज जिहड़े तुसीं जिहड़ी भी शॉप तों लाओ तां उसनूं इस चीज़ का ध्यान रखना है भी जिहड़े बीज है वो जर्मीनेट होण वाले होण जिहड़े वह पुराने बीज ना होण और नवे बीज होण तां जो अपने घर दे विच आपां लगाईए तां आपां ने वह ग्रोथ करन। ते बहुता समां ना लैंदे होए वीडियो स्टार्ट करते हैं। सो पहले नंबर पर है भिंडी। भिंडी दोस्तों ये अपने आम गर्मी दे विच खाई जाने वाली सब तो वध सब्जी है। सो दोस्तों इहदा की करना आपां इहनू 12 तों 16 घंटे ठीक है जी या फिर अपने जे रात नूं इस पैकेट नूं खोल के इहदे विचों बीज कढ के कोली दे विच रात नूं भिगाओ दो ते सुबह आपां जिहड़ी लगाउण वाली जगह उत्थे आपां लगा देना ठीक है जी। सो सैकेंड है जी दूसरे नंबर पर है कद्दू। कद्दू दोस्तों इनू भी 12 तो 14 घंटे के लिए आप भगाना है नहीं तो जो तुम रात में भगो के इसनों लगा सकते हो तो यदा दोस्तों एक बीज तो दूजे बीज के घट्टो घट्ट 2 तो 3 फुट का फासला रखो क्योंकि यह वेल वाली सब्जी है इस वेल ज़्यादा होने करके संघना हो जाता ज़्यादा तो सो फल दिक्कत आती है फिर फल घट लगता तो इसलिए आपां इनू थोड़ा जिहा डिस्टेंस ते लाना ते पानी दा जो भी दूजे चौथे दिन जो भी पानी देना वो प्रॉपर उन्हें पानी देना ठीक है जी। तीजे नंबर ते है दोस्तों अल। अल कहने है तो कद्दू की वरायटी हुंदी है पर ये थोड़ी जी लंबाई दे विच हुंदी है इसनू भी आपां 12 तो 14 घंटे भगाउणा है जां फिर रात नूं भगो के इनू ते सुबह लगा देना। इसकी खासियत है इस दे उत्ते फल भी बहुत ज़्यादा लगता है तो यह थोड़ी जी आसानी नाल भी होंदी है कद्दू तो थोड़ी जी आसानी नाल होंदी है। इसका भी डिस्टेंस दोस्तों 2 तो 3 फुट रखना है जिहड़े अपने टैरस गार्डनिंग दे विच करना चाहते हैं तो वह एक अपने ग्रो बैग जां फिर अपने पोट दे विच एक बीज ही इहदा लगाउण तां जो वह वध तो वध फल खा सकन। 4 नंबर ते है जी तोरी। तोरी भी यह फल है जिहड़ा यह 12 तो 16 घंटे इहदा बीज भगाउणा चाहीदा पर जे तुसीं रात नूं भी भगो के इस नूं लगाउंदे हो तां यह आसानी नाल हो जाता है। तोरी दी वल नूं हवा चाहीदी हुंदी है जेकर इस नूं तुसीं किसी जाल दे उत्ते जां किसी लकड़ां दे उत्ते जां किसी होर चीज़ ते चढ़ा के लाउंगे तां इहते सब तो ज़्यादा फल लगता है जी पर तोरी दी फसल बहुत आसानी नाल हो जाती है ते यह खाण दे विच भी गुणकारी हुंदी है तो इस नूं भी तुसीं लगाउणा है। यह 4 नंबर ते यह तोरी। 5 नंबर पर आ गया जी बिटल गॉड जिन्हों आप करेला भी कह दें वड्डा करेला है जी ये आसानी नाल हो जाता है इनू भी ये थोड़ा जा जर्मीनेशन दे विच थोड़ा टाइम ज़्यादा लेंदा है जी ये 20 तो 24 घंटे लेंदा है जी इसलिए इसनों एक दिन पहला भगाओ ये जिहड़े बीज होंदे आ थोड़े सख्त होंदा इहदा हॉल इस करके इसनों ज़्यादा भगाना पैंदा है पर यह भी आसानी नाल हो जाता जी इस ते भी बहुत फल लगता है तो यह बहुत लंबे समय तक थोनू करेले की सब्जी खवाता जी। सो इस भी गर्मी दे विच आपां फरवरी दे विच लगा सकते हैं ठीक है जी इनू भी लगाओ। 6वें नंबर पर है जी पेठा। पेठा भी यह पंपकिन जिन्हों कह दें आप ग्रीन ये भी अपना थोड़ा जा औखा हुंदा जी पर इसका भी आपां 12 तो 16 घंटे इसका बीज भिगाना जी तो यह जिहड़ा हैगा 40 तो 50 दिन तो बाद इहदी वल वधनी शुरू हो के जिहड़ी हैगी है फल दे रूप विच फुल लगने शुरू हो जांदे है जी। सो आपां नूं 60 तो 70 दिन दे विच इह फल खवाना शुरू कर दिंदा है। इसका भी जिहड़ा डिस्टेंस है दोस्तों इहदा 2 तो 3 फुट का डिस्टेंस ते इहदी एक वल लगाओ तां जो आपां वध तो वध फल लै सकीए। 7 नंबर ते है जी बीटल गॉड ये वाड़ करेला कह दें आपां नूं झाड़ करेला भी कह दें कई ठीक है जी
ਇਹਦਾ ਵੀ ਜਿਹੜਾ ਹੈਗਾ ਦੋਸਤੋ ਫਰਵਰੀ ਦੇ ਵਿੱਚ ਲਗਾਉਣ ਦਾ ਬਹੁਤ ਵਧੀਆ ਸਮਾਂ ਹੈ। ਇਸ ਦੇ ਵੱਲਾਂ ਨੂੰ ਥੋੜ੍ਹੀ ਜਿਹੀ ਤੁਸੀਂ ਹਵਾਦਾਰ ਰੱਖਣ ਵਾਸਤੇ ਛੱਟੀਆਂ 'ਤੇ ਜਾਂ ਕਿਸੇ ਚੀਜ਼ ਦੇ ਉੱਤੇ ਮਤਲਬ ਜਾਲ ਦੇ ਉੱਤੇ ਚੜ੍ਹਾ ਕੇ ਇਸ 'ਤੇ ਫਲ ਲਵਾਂਗੇ, ਬਹੁਤ ਵਧੀਆ ਫਲ ਦਿੰਦਾ ਹੈ। ਇਸ ਦਾ ਵੀ ਬੀਜ ਦੋਸਤੋ ਤੁਹਾਨੂੰ ਭਗਾਉਣਾ ਪੈਂਦਾ ਹੈ, ਘੱਟੋ ਘੱਟ 20 ਤੋਂ 24 ਘੰਟੇ ਭਗਾਓ ਤਾਂ ਜੋ ਇਹ ਵਧੀਆ ਆਪਣਾ ਫਲ ਨੂੰ ਜਰਮੀਨੇਟ ਹੋ ਸਕੇ ਅਤੇ ਫਿਰ ਆਪਾਂ ਇਸ ਤੋਂ ਫਲ ਲੈ ਸਕੀਏ। 8ਵੇਂ ਨੰਬਰ 'ਤੇ ਲੂਬੀਆ, ਲੂਬੀਆ ਜਿਹਨੂੰ ਆਪਾਂ ਫਲੀਆਂ ਵੀ ਕਹਿ ਦਿੰਦੇ ਹਾਂ, ਠੀਕ ਹੈ ਜੀ। ਇਹ ਫਲੀਆਂ ਦਾ ਵੀ ਰੁੱਤ ਆਪਣੀ ਫਰਵਰੀ ਦੇ ਮਹੀਨੇ ਦੇ ਵਿੱਚ ਲਗਾਉਣ ਦੀ ਰੁੱਤ ਹੈ ਜੀ। ਇਸ ਦਾ ਵੀ ਡਿਸਟੈਂਸ ਥੋੜ੍ਹਾ ਜਿਹਾ ਵੱਧ ਰੱਖੋ ਜੀ, ਤਾਂ ਜੋ ਇਹ ਜਦੋਂ ਫੈਲਦਾ ਜੀ ਬਹੁਤ ਸਾਰੀਆਂ ਫਲੀਆਂ ਲੱਗਦੀਆਂ, ਉਸਦੇ ਨਾਲ ਗਰਮੈਸ਼ ਹੋਣ ਕਰਕੇ ਇਸ ਦੇ ਵਿੱਚ ਜਿਹੜਾ ਕਿ ਖਰਾਬ ਹੋਣ ਦੇ ਨੁਕਸਾਨ ਹੋ ਜਾਂਦਾ। ਇਸ ਲਈ ਤੁਸੀਂ ਕੀ ਕਰਨਾ, ਇਸ ਨੂੰ ਥੋੜ੍ਹਾ ਜਿਹਾ ਵਿਰਲਾ ਵਿਰਲਾ ਲਗਾਉਣਾ ਅਤੇ ਬਹੁਤ ਵਧੀਆ ਰਿਜ਼ਲਟ ਤੁਸੀਂ ਲੈ ਸਕਦੇ ਹੋ। ਜੇ ਗੱਲ ਕਰੀਏ ਇਹਨਾਂ ਦੇ ਬੀਜਾਂ ਦੀ, ਬੀਜਾਂ ਨੂੰ ਤੁਸੀਂ ਇਹਨੂੰ 12 ਘੰਟੇ ਵੀ ਭਿਉਂ ਕੇ ਜਾਂ 6 ਘੰਟੇ 8 ਘੰਟੇ ਭਿਉਂ ਕੇ ਵੀ ਇਸ ਨੂੰ ਆਸਾਨੀ ਨਾਲ ਉਗਾ ਸਕਦੇ ਹੋ, ਇਹ ਬਹੁਤ ਆਸਾਨੀ ਨਾਲ ਹੋ ਜਾਂਦਾ ਹੈ। ਸੋ ਇਸ ਸਬਜ਼ੀ ਨੂੰ ਵੀ ਤੁਸੀਂ ਆਪਣੀ ਗਰਮੀ ਫਰਵਰੀ ਦੇ ਮਹੀਨੇ ਵਿੱਚ ਲਗਾ ਸਕਦੇ ਹੋ। ਸਭ ਤੋਂ ਪਹਿਲਾਂ ਜੀ ਆਪਣਾ ਪਾਲਕ ਜੀ, ਠੀਕ ਹੈ ਜੀ। ਇਹ ਪਾਲਕ ਵੀ ਆਪਾਂ ਫਰਵਰੀ ਮਾਰਚ ਦੇ ਵਿੱਚ ਲਗਾ ਸਕਦੇ ਹਾਂ ਜੀ। ਇਹ ਬੀਜ ਨੂੰ ਕੀ ਕਰਨਾ ਹੈ, ਇਸਦੇ ਬੀਜ ਨੂੰ ਆਪਾਂ ਭਿਗੋ ਦੇਣਾ ਹੈ ਘੱਟੋ ਘੱਟ 16 ਘੰਟੇ, ਜਾਂ ਫਿਰ ਆਪਾਂ ਰਾਤ ਨੂੰ ਭਿਗੋ ਦੇਣਾ ਹੈ, ਸੁਬਹਾ ਇਸਨੂੰ ਛਾਣ ਕੇ ਅਤੇ ਉਸ ਦੇ ਵਿੱਚ ਕੀ ਕਰਨਾ, ਆਪਣੀ ਜੋ ਜਗ੍ਹਾ ਉਹਦੇ ਵਿੱਚ ਜੇ ਤੁਸੀਂ ਇਕੱਲਾ ਲਗਾਉਣਾ ਚਾਹੋਗੇ ਉਵੇਂ ਵੀ ਲਗਾ ਸਕਦੇ ਹੋ, ਪਰ ਜਿਹੜੀ ਜਗ੍ਹਾ ਤਿਆਰ ਆ ਉਸਦੇ ਉੱਪਰ ਛਿੱਟਾ ਵੀ ਦੇ ਸਕਦੇ ਹੋ। ਜੇਕਰ ਕੋਈ ਟੈਰਿਸ ਗਾਰਡਨਿੰਗ ਕਰਨਾ ਚਾਹੁੰਦਾ, ਗਮਲੇ ਦੇ ਵਿੱਚ ਲਗਾਉਣਾ ਚਾਹੁੰਦਾ, ਤਾਂ ਉਹ ਗਮਲੇ ਦੀ ਮਿੱਟੀ ਕੱਢ ਕੇ ਖਾਦ ਪਾ ਕੇ ਉਸ ਤੋਂ ਬਾਅਦ ਉਹ ਗਮਲੇ ਦੇ ਵਿੱਚ ਭਰ ਕੇ ਅਤੇ ਇਸਦਾ ਛਿੱਟਾ ਦੇ ਕੇ ਉਹਦੇ ਉੱਤੇ ਹਲਕੀ ਹਲਕੀ ਮਿੱਟੀ ਪਾ ਕੇ ਪਾਣੀ ਲਗਾ ਦੇ ਤਾਂ ਪਾਲਕ ਆਸਾਨੀ ਨਾਲ ਹੋ ਜਾਂਦਾ ਜੀ। ਸੋ ਇਹ ਪਹਿਲੇ ਨੰਬਰ 'ਤੇ ਆ ਪਾਲਕ। ਅੱਗੇ ਕਰਾਂਗੇ, ਜਿਵੇਂ ਜਿਵੇਂ ਹੁਣ ਗਰਮੀਆਂ ਆ ਰਹੀਆਂ ਤਾਂ ਧਨੀਏ ਦੀ ਜਿਹੜੀ ਹੈ ਉਹ ਖਤਮ ਹੋਣਾ ਸ਼ੁਰੂ ਹੋ ਚੁੱਕਿਆ ਹੈ। ਸੋ ਇਸ ਲਈ ਫਰਵਰੀ ਦੇ ਵਿੱਚ ਤੁਸੀਂ ਇਹ ਧਨੀਏ ਨੂੰ ਵੀ ਬੀਜ ਸਕਦੇ ਹੋ। ਸੇਮ ਉਸੇ ਤਰ੍ਹਾਂ ਬੀਜੋਗੇ ਤੁਸੀਂ, ਇਸ ਬੀਜ ਨੂੰ ਭਿਗਾਉਣਾ ਜੀ। ਇਹ ਥੋੜ੍ਹਾ ਜਿਹਾ ਹਾਰਡ ਹੁੰਦਾ, ਇਸ ਨੂੰ ਥੋੜ੍ਹਾ ਜਿਹਾ ਰਗੜਨਾ ਹੁੰਦਾ ਪਹਿਲਾਂ ਬੀਜ ਨੂੰ ਰਗੜ ਕੇ ਧਨੀਏ ਨੂੰ, ਫਿਰ ਉਸ ਨੂੰ ਆਪਾਂ ਪਾਣੀ ਦੇ ਵਿੱਚ ਭਿਗਾਉਣਾ ਜੀ। ਅਤੇ 12 ਤੋਂ 16 ਘੰਟੇ ਭਿਗਾਉਣ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਜਗ੍ਹਾ ਉੱਥੇ ਆਪਾਂ ਬੀਜ ਦੇਣਾ ਜੀ, ਠੀਕ ਹੈ ਜੀ। ਅਤੇ ਧਨੀਆ ਬਹੁਤ ਮਹਿੰਗਾ ਹੋ ਜਾਂਦਾ ਜੀ, ਤੁਹਾਨੂੰ ਪਤਾ ਹੀ ਹੈ ਇਹ ਸਰਦੀਆਂ ਤੋਂ ਬਾਅਦ ਬਹੁਤ ਮਹਿੰਗਾ ਹੋ ਜਾਂਦਾ ਜੀ। ਸੋ ਇਸ ਨੂੰ ਵੀ ਆਪਣੇ ਘਰ ਦੇ ਵਿੱਚ ਲਗਾਓ। ਤੀਜੇ ਨੰਬਰ 'ਤੇ ਹੈ ਜੀ ਤਰ। ਤਰ ਇਹਨੂੰ ਖੱਖੜੀ ਵੀ ਕਹਿ ਦਿੰਦੇ ਹਾਂ, ਇਹ ਥੋੜ੍ਹਾ ਜਿਹਾ ਲੰਬਾਈ ਦੇ ਵਿੱਚ ਹੁੰਦਾ ਇਹ, ਅਤੇ ਇਹਦੇ ਬੀਜ ਨੂੰ ਵੀ ਦੋਸਤੋ ਇਹ ਬਹੁਤ ਆਸਾਨੀ ਨਾਲ ਹੋ ਜਾਂਦਾ। 10 ਘੰਟੇ ਜਾਂ ਰਾਤ ਨੂੰ ਭਿਗੋ ਕੇ ਸੁਬਹਾ ਲਗਾਓਗੇ। ਇਹਦਾ ਥੋੜ੍ਹਾ ਡਿਸਟੈਂਸ ਰੱਖੋ ਦੋਸਤੋ, ਕਿਉਂਕਿ ਇਹ ਫਲ ਵੱਡੀ ਹੁੰਦੀ ਹੈ ਅਤੇ ਇਹਤੇ ਫਲ ਜਿਹੜਾ ਹੈ 40 ਤੋਂ 50 ਦਿਨਾਂ ਦੇ ਵਿੱਚ ਤੁਹਾਨੂੰ ਫਲ ਖਾਣਾ ਸ਼ੁਰੂ ਕਰ ਦੋਗੇ ਤੁਸੀਂ। ਸੋ ਇਸ ਨੂੰ ਵੀ ਤੁਸੀਂ ਲਗਾਓ, ਇਹ ਤਰ ਦੇ ਵਿੱਚ ਆਪਾਂ ਇਹ ਸਲਾਦ ਦੇ ਰੂਪ ਵਿੱਚ ਬਹੁਤ ਸਾਰੇ ਇਹ ਖਾ ਸਕਦੇ ਹਾਂ। ਇਹ ਕੁਦਰਤੀ ਵੀ ਹੋ ਜਾਂਦਾ ਜੀ, ਇਹਨੂੰ ਰੇਹ ਸਪਰੇਅ ਦੀ ਕੋਈ ਬਾਹਲੀ ਲੋੜ ਨਹੀਂ ਹੁੰਦੀ। ਵੈਸੇ ਤਾਂ ਕੁਦਰਤੀ ਹੀ ਬੀਜਣਾ ਚਾਹੀਦਾ, ਜੇਕਰ ਆਪਾਂ ਬਾਜ਼ਾਰ 'ਚ ਖਾਣਾ ਤਾਂ ਫਿਰ ਆਪਾਂ ਕੋਈ ਵੀ ਚੀਜ਼ ਲੈ ਸਕਦੇ। ਜੇ ਆਪਾਂ ਬੀਜ ਰਹੇ ਹਾਂ, ਮਿਹਨਤ ਕਰ ਰਹੇ ਹਾਂ, ਤਾਂ ਆਪਾਂ ਨੂੰ ਰੇਹ ਸਪਰੇਅ ਕਦੇ ਵੀ ਨਹੀਂ ਕਰਨੀ ਚਾਹੀਦੀ। ਸੋ ਅਸੀਂ ਤਾਂ ਰੇਹ ਸਪਰੇਅ ਤੋਂ ਬਿਨਾਂ ਹੀ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਹਾਂ ਜੀ, ਠੀਕ ਹੈ ਜੀ। ਸੋ ਇਸ ਨੂੰ ਵੀ ਤੁਸੀਂ ਆਪਣੇ ਸਲਾਦ ਦੇ ਰੂਪ ਵਿੱਚ ਆਪਣੇ ਗਮਲੇ ਵਿੱਚ ਟੈਰਿਸ ਗਾਰਡਨ। ਸੋ ਅੱਗੇ ਆ ਦੋਸਤੋ ਖੀਰਾ ਜੀ, ਇਹ ਖੀਰਾ ਕੁਕੁੰਬਰ ਵੀ ਕਹਿ ਦਿੰਦੇ ਹਾਂ ਇਹਨੂੰ। ਇਹਦੇ ਬੀਜ ਨੂੰ ਰਾਤ ਨੂੰ ਭਿਉਂ ਜੀ, ਰਾਤ ਨੂੰ ਭਿਉਂ ਕੇ ਅਤੇ ਜਿਹੜੀ ਆਪਾਂ ਜਗ੍ਹਾ ਤਿਆਰ ਕੀਤੀ ਆ ਉੱਤੇ ਇੱਕ ਇੱਕ ਬੀਜ ਜਿਹਦਾ 2 ਫੁੱਟ ਜਾਂ 1.5 ਫੁੱਟ ਦਾ ਫਾਸਲਾ ਵੀ ਰੱਖ ਸਕਦੇ ਹਾਂ। ਖੀਰਾ ਜਿਹੜਾ 40 ਤੋਂ 50 ਦਿਨਾਂ ਤੋਂ 60 ਦਿਨਾਂ ਤੋਂ ਮੈਕਸੀਮਮ 60 ਦਿਨਾਂ ਤੋਂ ਬਾਅਦ ਇਹ ਫਲ ਦੇਣਾ ਸ਼ੁਰੂ ਕਰ ਦਿੰਦਾ। ਸੋ ਇਹਨੂੰ ਵੀ ਬੀਜੋ ਜੀ, ਇਹ ਸਲਾਦ ਦੇ ਰੂਪ ਵਿੱਚ ਆਪਾਂ ਇਹ ਡੇਲੀ ਯੂਜ਼ ਦੇ ਵਿੱਚ ਆਪਾਂ ਖਾਂਦੇ ਹਾਂ। ਸੋ ਇਹ ਜਿਹੜੇ ਗਮਲੇ ਦੇ ਵਿੱਚ ਵੀ ਤੁਸੀਂ ਲਗਾ ਸਕਦੇ ਹੋ, 1 ਤੋਂ 2 ਬੀਜ ਵੀ ਲਗਾ ਸਕਦੇ ਹੋ ਇਹ ਗਮਲੇ ਦੇ ਵਿੱਚ, ਤੁਸੀਂ ਟੈਰਿਸ ਗਾਰਡਨਿੰਗ ਕਰ ਸਕਦੇ ਹੋ। ਸੋ ਨੈਕਸਟ ਅੱਗੇ ਹੈ ਜੀ ਇਹ ਬੰਗਾ। ਬੰਗਾ ਕਹਿ ਦਿੰਦੇ ਵੀ ਖੀਰੇ ਦਾ ਇੱਕ ਸਬਸਟਾਂਸ ਹੁੰਦਾ ਹੈ, ਮਤਲਬ ਇਹਦੇ ਮਤਲਬ ਖੀਰੇ ਵਰਗੇ ਗੁਣ ਹੁੰਦੇ ਆ ਅਤੇ ਖੀਰੇ ਵਰਗੇ ਇਹਦੇ ਹੁੰਦਾ ਜੀ, ਇਹਨੂੰ ਬੰਗਾ ਕਹਿ ਦਿੰਦੇ ਹਾਂ ਜੀ। ਇਹ ਵੀ ਆਪਣਾ ਜੀ ਆਪਣੇ ਟੈਰਿਸ ਗਾਰਡਨਿੰਗ ਦੇ ਵਿੱਚ ਵੀ ਅਤੇ ਖੇਤਾਂ ਜਾਂ ਜਗ੍ਹਾ ਹੈਗੀ ਹੈ ਜਾਂ ਉਹਨਾਂ ਕੋਲ ਵੀ ਉੱਥੇ ਲਗਾ ਸਕਦੇ ਹਾਂ। ਇਹਦਾ ਵੀ ਸੇਮ ਹੈ ਜੀ, ਇਹਨੂੰ ਜਰਮੀਨੇਸ਼ਨ ਕਰਨ ਵਾਸਤੇ ਇੱਕ ਰਾਤ ਨੂੰ ਭਿਉਂ ਦਿਓ, ਸੁਬਹਾ ਇਹਨਾਂ ਦੇ ਬੀਜ ਆ ਜਿਹੜੇ 1.5 ਫੁੱਟ 'ਤੇ ਵੀ ਡਿਸਟੈਂਸ 'ਤੇ ਲਗਾ ਸਕਦੇ ਹੋ। ਇਹ ਵੱਲ ਰੂਪ ਹੁੰਦੇ ਆ ਵੱਲ ਦੇ ਵਿੱਚ, ਅਤੇ ਇਹ ਵੀ 40 ਤੋਂ 50 ਦਿਨਾਂ ਤੋਂ ਬਾਅਦ ਇਹ ਫਲ ਦੇਣਾ ਸ਼ੁਰੂ ਕਰ ਦਿੰਦਾ ਜੀ ਆਪਣਾ, ਜੋ ਫਲ ਲੱਗਣਾ ਅਤੇ ਲੱਗੇਗਾ। ਸੋ
ਸੋ ਅੱਗੇ ਆ ਗਿਆ ਜੀ ਖਰਬੂਜਾ। ਇਹ ਖਰਬੂਜਾ ਕਹਿ ਦਿੰਦੇ ਆਪਾਂ ਜੀ, ਹਾਂਜੀ ਇਹਨੂੰ ਵੀ ਆਪਾਂ ਲਗਾ ਸਕਦੇ ਹਾਂ। ਇੱਕ ਮੇਰੇ ਕੋਲ ਤਰਬੂਜ ਦੇ ਬੀਜ ਨਹੀਂ ਹੈ, ਤਰਬੂਜ ਵੀ ਤੁਸੀਂ ਲਗਾ ਸਕਦੇ ਹੋ, ਪਰ ਆਪਣੇ ਜਿਹੜੇ ਇੱਧਰ ਨੌਰਥ ਏਰੀਆ ਦੇ ਵਿੱਚ ਹੋ ਜਾਂਦੇ ਆ ਚੰਗੇ। ਜੇ ਚੰਗੀ ਵਰਾਇਟੀ ਦੇ ਬੀਜ ਲਿੱਤੇ ਹੋਣ, ਹਾਈਬ੍ਰਿਡ ਬੀਜ ਲਿੱਤੇ ਹੋਣ, ਤਾਂ ਤਰਬੂਜ ਅਤੇ ਖਰਬੂਜਾ ਵੀ ਹੋ ਜਾਂਦਾ। ਪਰ ਇਹ ਫਿਲਹਾਲ ਆਪਣੇ ਗਰਮੀਆਂ ਦੇ ਵਿੱਚ ਫਰਵਰੀ ਦੇ ਵਿੱਚ ਤੁਸੀਂ ਲਗਾ ਸਕਦੇ ਹੋ, ਪਰ ਇਹ ਮਤਲਬ ਵੀ ਥੋੜ੍ਹਾ ਜਿਹਾ ਆਸਾਨੀ ਨਾਲ ਨਹੀਂ ਹੁੰਦੇ ਦੋਸਤੋ। ਪਰ ਮੈਂ ਤੁਹਾਨੂੰ ਇਹ ਕਹੂੰਗਾ ਵੀ ਇੱਕ ਵਾਰ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ। ਕਈ ਵਾਰ ਜ਼ਮੀਨ ਤਾਪਮਾਨ ਜਾਂ ਕਿਸੇ ਤਰੀਕੇ ਨਾਲ ਇਹ ਹੋ ਵੀ ਜਾਂਦੇ ਆ, ਇੱਦਾਂ ਦੀ ਕੋਈ ਗੱਲ ਨਹੀਂ, ਪਰ ਤੁਸੀਂ ਇਹਨਾਂ ਨੂੰ ਜ਼ਰੂਰ ਲਗਾਓ ਤਾਂ ਜੋ ਆਪਾਂ ਇਹ ਤੋਂ ਕੋਈ ਨਾ ਕੋਈ ਆਪਾਂ ਤਜਰਬਾ ਲੈ ਸਕੀਏ ਜਾਂ ਫਲ ਵੀ ਖਾ ਸਕੀਏ ਆਪਾਂ। ਇਹ ਹੈ ਜੀ ਖੱਕੜੀ, ਵਾਈਟ ਫੁੱਟ ਵੀ ਕਹਿ ਰਹੇ ਨੇ, ਫੁੱਟਾਂ ਵੀ ਕਹਿ ਦਿੰਦੇ ਆਪਾਂ। ਇਹ ਵੀ ਆਪਾਂ ਦੇਖਿਆ ਜੀ ਬੜੀ ਆਸਾਨੀ ਨਾਲ ਹੁੰਦੀਆਂ ਜੀ, ਇਹ ਆਪਾਂ ਬੜੀ ਚਾਅ ਨਾਲ ਆਪਾਂ ਗਰਮੀ ਦੇ ਵਿੱਚ ਖਾਂਦੇ ਹਾਂ। ਸੋ ਇਹਨੂੰ ਵੀ ਆਪਾਂ ਨੂੰ ਲਾਉਣਾ ਚਾਹੀਦਾ। ਇਹਦੀ 2-3 ਵੱਲਾਂ ਹੀ ਆਪਾਂ ਨੂੰ ਬਹੁਤ ਤਰ੍ਹਾਂ ਦੀਆਂ ਖੱਕੜੀਆਂ ਫੁੱਟਾਂ ਖਵਾ ਸਕਦੀਆਂ। ਇਹਨੂੰ ਜਰਮੀਨੇਸ਼ਨ ਕਰਨ ਦਾ ਵੀ ਸੇਮ ਪ੍ਰੋਸੀਜਰ ਹੈ ਜੀ, ਬਹੁਤ ਹੀ ਸੌਖਾ ਤਰੀਕਾ ਇਹਨੂੰ। ਠੀਕ ਹੈ ਜੀ, ਇਹਦੇ ਬੀਜਾਂ ਨੂੰ ਕੀ ਕਰਨਾ, ਆਪਾਂ ਭਿਉਂ ਦੇਣਾ। ਠੀਕ ਹੈ ਜੀ, ਭਿਉਂ ਕੇ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਰਾਤ ਨੂੰ ਭਿਉਂ ਦੇਣਾ ਅਤੇ ਸੁਬਾਹ ਲਾ ਦੇਣਾ ਜੀ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਬੀਜ ਸਕਦੇ। ਠੀਕ ਹੈ। ਸੋ ਦੋਸਤੋ, ਤੁਹਾਨੂੰ ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ, ਅਤੇ ਵੱਧ ਤੋਂ ਵੱਧ ਜਿਹੜੇ ਨਵੇਂ ਵਿਊਅਰ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਸਾਨੂੰ ਹੌਸਲਾ ਵੱਧ ਸਕੇ ਅਤੇ ਅਸੀਂ ਹੋਰ ਵੀ ਚੰਗੀਆਂ ਵੀਡੀਓਜ਼ ਜਿਹੜੀਆਂ ਤੁਹਾਡੇ ਲਈ ਬਣਾ ਸਕੀਏ। ਸੋ